ਵੀਰ ਵੀਡੀਓ ਦੇਖ ਰਹੇ ਆ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਗੇਲਾ ਟਰੈਕਟਰ ਵਰਕਸ਼ਾਪ ਪਿੰਡ ਪੰਜ ਨਿਕਲਾਂ ਤੋਂ ਤੁਹਾਡੇ ਲਈ ਟਰੈਕਟਰਾਂ ਦੀ ਜੋਬ ਲੈ ਕੇ ਆਏ ਹਾਂ। ਦੇਖੋ ਤੁਸੀਂ 65 ਬਾਈ ਦੋਨੇ ਟਰੈਕਟਰ ਤਿਆਰ ਕੀਤੇ ਆਪਾਂ, ਠੀਕ ਹੈ ਜੀ। ਪੇਂਟ ਜੋਬ ਹੋਣ ਲਈ ਤਿਆਰ ਆ, ਮਕੈਨੀਕਲ ਜੋਬ ਦੋਵਾਂ ਦਾ ਹੋ ਗਿਆ, ਠੀਕ ਹੈ ਜੀ। 65 ਬਾਈ ਟਾਇਰ ਦਾ ਨਵੇਂ ਸਾਰਾ ਫੁੱਲੀ ਮੋਡੀਫਿਕੇਸ਼ਨ ਦਾ ਕੰਮ ਕਰਿਆ, ਪਾਵਰ ਸਟੀਅਰਿੰਗ, ਠੀਕ ਹੈ ਜੀ। ਫੁੱਲੀ ਜੋਬ, ਬ੍ਰੇਕਾਂ ਜੋਬ, ਫੁੱਲ ਜੋਬ ਦੋਵਾਂ ਟਰੈਕਟਰਾਂ ਦੀ